ਜਦੋਂ ਵੀ ਕਿਸੇ ਬਿਜ਼ਨਸ ਸਟ੍ਰੈਟਜੀ ਜਾਂ ਲੀਡਰਸ਼ਿਪ ਦੀ ਗੱਲ ਹੁੰਦੀ ਹੈ ਤਾਂ ਇੱਕ ਕਿਤਾਬ ਦਾ ਨਾਂ ਹਰ ਪਾਸੇ ਸੁਣਨ ਨੂੰ ਮਿਲਦਾ ਹੈ, ਸਨ ਤਜ਼ੂ ਦੀ ਆਰਟ ਆਫ ਵਾਰ। ਲੱਗਦਾ ਹੈ ਜਿਵੇਂ ਦੁਨੀਆ ਦੇ ਹਰ CEO ਦੇ ਦਫ਼ਤਰ ਵਿੱਚ ਇਹ ਕਿਤਾਬ ਪਈ ਹੋਵੇ। ਬਿਲਕੁਲ, ਪਰ ਸਾਡੇ ਕੋਲ ਜਿਹੜੇ ਸਰੋਤ ਹਨ ਉਹ ਇੱਕ ਬਹੁਤ ਹੀ ਦਿਲਚਸਪ ਸਵਾਲ ਖੜਾ ਕਰਦੇ ਨੇ। ਕੀ ਹੋਵੇ ਜੇ ਕਾਰੋਬਾਰ ਦੀ ਦੁਨੀਆ, ਜਿਹੜੀ ਕਿ ਇੱਕ ਤਰ੍ਹਾਂ ਦੀ ਜੰਗੀ ਹੈ, ਉਸ ਲਈ ਅਸੀਂ ਸਦੀਆਂ ਤੋਂ ਗਲਤ ਕਿਤਾਬ ਪੜ੍ਹ ਰਹੇ ਹੋਈਏ? ਕਿ ਚੀਨ ਦੀ ਬਜਾਏ ਅਸਲ ਜਵਾਬ ਭਾਰਤ ਦੇ 2000 ਸਾਲ ਪੁਰਾਣੇ ਗ੍ਰੰਥ ਅਰਥ ਸ਼ਾਸਤਰ ਵਿੱਚ ਲੁਕਿਆ ਹੋਵੇ? ਇਹੀ ਤਾਂ ਅੱਜ ਦੀ ਸਾਡੀ ਖੋਜ ਦਾ ਵਿਸ਼ਾ ਹੈ। ਅਸੀਂ ਦੇਖਣਾ ਹੈ ਕਿ ਰਾਜਿਆਂ ਮਹਾਰਾਜਿਆਂ ਲਈ ਲਿਖੀ ਗਈ ਇਹ ਕਿਤਾਬ ਅੱਜ ਦੇ ਕਿਸੇ CEO, ਕਿਸੇ ਵੱਡੇ ਮੈਨੇਜਰ ਜਾਂ ਇੱਥੋਂ ਤੱਕ ਕਿ ਕਿਸੇ YouTube ਤੇ ਵੀਡੀਓ ਬਣਾਉਣ ਵਾਲੇ ਲਈ ਵੀ ਇੱਕ ਪੂਰਾ ਰੋਡ ਮੈਪ ਕਿਵੇਂ ਬਣ ਸਕਦੀ ਹੈ। ਅਸੀਂ ਚਾਣਕਿਆ, ਜਿਨ੍ਹਾਂ ਨੂੰ ਕੌਟਿਲਿਆ ਵੀ ਕਿਹਾ ਜਾਂਦਾ ਹੈ, ਦੇ ਸਿਧਾਂਤਾਂ ਦੀ ਗਹਿਰਾਈ ਵਿੱਚ ਉਤਰਾਂਗੇ। ਆਰਟ ਆਫ ਵਾਰ ਸਾਨੂੰ ਦੁਸ਼ਮਣ ਨੂੰ ਹਰਾਉਣਾ ਸਿਖਾਉਂਦੀ ਹੈ ਨਾ? ਪਰ ਅਰਥ ਸ਼ਾਸਤਰ ਸਾਨੂੰ ਇੱਕ ਸਾਮਰਾਜ, ਇੱਕ ਰਾਜ ਨੂੰ ਬਣਾਉਣਾ, ਚਲਾਉਣਾ ਅਤੇ ਸਭ ਤੋਂ ਜ਼ਰੂਰੀ ਉਸ ਨੂੰ ਸਿਖਰ ਤੇ ਬਣਾਈ ਰੱਖਣਾ ਸਿਖਾਉਂਦਾ ਹੈ। ਇਹ ਸਿਰਫ ਜਿੱਤਣ ਬਾਰੇ ਨਹੀਂ, ਇਹ ਰਾਜ ਕਰਨ ਬਾਰੇ ਹੈ। ਵਾਹ, ਇਹ ਤਾਂ ਬਹੁਤ ਦਿਲਚਸਪ ਲੱਗ ਰਿਹਾ ਹੈ। ਚਲੋ ਫਿਰ ਗੱਲ ਸ਼ੁਰੂ ਕਰਦੇ ਹਾਂ ਕਿ ਇਸ ਰਾਜ ਦੀ ਨੀਂਹ ਉਹ ਕਿੱਥੋਂ ਰੱਖੀ ਜਾਵੇ। ਸਰੋਤਾਂ ਮੁਤਾਬਿਕ ਚਾਣਕਿਆ ਕਹਿੰਦੇ ਨੇ ਕਿ ਕਿਸੇ ਕੰਪਨੀ ਜਾਂ ਟੀਮ ਦੀ ਅਗਵਾਈ ਕਰਨ ਤੋਂ ਪਹਿਲਾਂ ਇੱਕ ਲੀਡਰ ਨੂੰ ਪਹਿਲਾਂ ਖੁਦ ਦੀ ਅਗਵਾਈ ਕਰਨੀ ਪੈਂਦੀ ਹੈ। ਤੇ ਉਹਨਾਂ ਦੀ ਇੱਕ ਸਲਾਹ ਬੜੀ ਸਿੱਧੀ ਤੇ ਤਿੱਖੀ ਜੀ ਹੈ, ਕੁੱਤੇ ਅਤੇ ਸੂਰ ਜਿਹਾ ਜੀਵਨ ਨਾ ਜੀਓ। ਇਹ ਸੁਣਨ ਨੂੰ ਥੋੜਾ ਕਠੋਰ ਲੱਗਦਾ ਹੈ, ਪਰ ਇਸ ਦੇ ਪਿੱਛੇ ਦਾ ਸਿਧਾਂਤ ਬਹੁਤ ਡੂੰਘਾ ਹੈ। ਇਹ ਸਿੱਧਾ ਮਨੋਵਿਗਿਆਨਿਕ ਨਿਰਭਰਤਾ ਤੇ ਹਮਲਾ ਹੈ। ਚਾਣਕਿਆ ਦਾ ਮਤਲਬ ਸੀ ਕਿ ਉਸ ਕੁੱਤੇ ਵਾਂਗ ਨਾ ਬਣੋ ਜੋ ਆਪਣੇ ਮਾਲਕ ਦੇ ਇੱਕ ਟੁਕੜੇ ਲਈ ਦੁਮ ਹਿਲਾਉਂਦਾ ਹੈ, ਜਾਂ ਉਸ ਸੂਰ ਵਾਂਗ ਜੋ ਗੰਦਗੀ ਵਿੱਚ ਖੁਸ਼ ਰਹਿੰਦਾ ਹੈ। ਉਹ ਕਹਿ ਰਹੇ ਹਨ ਕਿ ਹਰ ਕਮਜ਼ੋਰੀ ਦੀ ਜੜ ਮਾਨਸਿਕ ਗੁਲਾਮੀ ਹੈ। ਅੱਛਾ, ਤਾਂ ਅੱਜ ਦੇ ਜ਼ਮਾਨੇ ਵਿੱਚ ਇਸ ਦਾ ਕੀ ਮਤਲਬ ਹੋਇਆ? ਜੇ ਕੋਈ ਯੂਟਿਊਬਰ ਹੈ ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਉਹ ਸਬਸਕ੍ਰਾਈਬਰਾਂ ਦੀ ਗਿਣਤੀ ਜਾਂ ਲਾਈਕਸ ਦਾ ਗੁਲਾਮ ਨਾ ਬਣੇ? ਜਾਂ ਫਿਰ ਇੱਕ ਕਰਮਚਾਰੀ ਆਪਣੀ ਪਹਿਚਾਣ ਸਿਰਫ ਆਪਣੀ ਨੌਕਰੀ ਨਾਲ ਨਾ ਜੋੜੇ? ਬਿਲਕੁਲ ਉਹੀ। ਜਿਸ ਪਲ ਇੱਕ ਯੂਟਿਊਬਰ ਦਾ ਸਵੈ-ਮਾਣ ਉਸ ਦੇ ਵਿਊਜ਼ ਤੇ ਨਿਰਭਰ ਹੋ ਜਾਂਦਾ ਹੈ, ਜਾਂ ਇੱਕ CEO ਦਾ ਸਵੈ-ਮਾਣ ਸਿਰਫ ਅਗਲੀ ਤਿਮਾਹੀ ਦੇ ਨਤੀਜਿਆਂ ਤੇ ਟਿਕ ਜਾਂਦਾ ਹੈ, ਉਹ ਲੜਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਹਾਰ ਚੁੱਕਾ ਹੁੰਦਾ ਹੈ। ਕਿਉਂ? ਕਿਉਂਕਿ ਹੁਣ ਉਹ ਖੁਦ ਫੈਸਲੇ ਨਹੀਂ ਲੈ ਰਿਹਾ, ਉਸ ਤੋਂ ਬਾਹਰੀ ਤਾਕਤਾਂ ਫੈਸਲੇ ਕਰਵਾ ਰਹੀਆਂ ਹਨ। ਇਹ ਆਤਮ ਨਿਰਭਰਤਾ ਦੀ ਪਹਿਲੀ ਨਿਸ਼ਾਨੀ ਹੈ ਕਿ ਤੁਹਾਡੀ ਖੁਸ਼ੀ ਅਤੇ ਤੁਹਾਡਾ ਸਵੈ-ਮਾਣ ਤੁਹਾਡੇ ਆਪਣੇ ਕੰਟਰੋਲ ਵਿੱਚ ਹੋਵੇ। ਇਸੇ ਨਾਲ ਜੁੜੀ ਇੱਕ ਹੋਰ ਗੱਲ ਚਰਿੱਤਰ ਦੀ ਹੈ। ਚਾਣਕਿਆ ਕਹਿੰਦੇ ਨੇ ਕਿ ਜਿਹੜਾ ਇਨਸਾਨ ਨੀਚ ਕੰਮਾਂ ਤੋਂ ਸ਼ਰਮ ਨਹੀਂ ਕਰਦਾ, ਜਿਸ ਨੂੰ ਬਦਨਾਮੀ ਦਾ ਡਰ ਨਹੀਂ, ਤੇ ਜੋ ਝਗੜਾਲੂ ਹੈ, ਉਹ ਪਸ਼ੂ ਦੇ ਬਰਾਬਰ ਹੈ। ਪਰ ਅੱਜਕੱਲ ਤਾਂ ਜਿਹੜੇ ਪੁਰਾਣੇ ਸਿਸਟਮ ਨੂੰ ਤੋੜ ਕੇ ਨਵਾਂ ਬਣਾਉਂਦੇ ਨੇ, ਉਹਨਾਂ ਨੂੰ ਡਿਸਰਪਟਰ ਕਹਿ ਕੇ ਸਗੋਂ ਸਰਾਹਿਆ ਜਾਂਦਾ ਹੈ। ਕਈ ਵਾਰ ਉਹ ਸਮਾਜ ਦੇ ਨਿਯਮਾਂ ਦੀ ਪਰਵਾਹ ਨਹੀਂ ਕਰਦੇ। ਇਹ ਬਹੁਤ ਵਧੀਆ ਸਵਾਲ ਹੈ, ਕਿਉਂਕਿ ਇੱਥੇ ਇੱਕ ਬਹੁਤ ਬਰੀਕ ਲਕੀਰ ਹੈ। ਦੇਖੋ, ਚਾਣਕਿਆ ਖੁਦ ਇਤਿਹਾਸ ਦੇ ਸਭ ਤੋਂ ਵੱਡੇ ਡਿਸਰਪਟਰ ਸਨ, ਜਿਨ੍ਹਾਂ ਨੇ ਇੱਕ ਪੂਰੇ ਸਾਮਰਾਜ ਨੂੰ ਢਾਹ ਕੇ ਇੱਕ ਨਵਾਂ ਖੜਾ ਕਰ ਦਿੱਤਾ। ਉਹ ਨਵੇਂ ਵਿਚਾਰਾਂ ਦੇ ਖਿਲਾਫ ਨਹੀਂ ਸਨ, ਉਹ ਉਸ ਬੇਸ਼ਰਮੀ ਦੀ ਗੱਲ ਕਰ ਰਹੇ ਹਨ ਜੋ ਸਮਾਜਿਕ ਤਾਣੇ-ਬਾਣੇ ਨੂੰ ਹੀ ਤੋੜ ਦਿੰਦੀ ਹੈ। ਤਾਂ ਫਿਰ ਇੱਕ ਇਨਕਲਾਬੀ ਜਿਵੇਂ ਸਟੀਵ ਜੌਬਸ, ਜੋ ਆਪਣੇ ਝਗੜਾਲੂ ਸੁਭਾਅ ਲਈ ਜਾਣਿਆ ਜਾਂਦਾ ਸੀ, ਅਤੇ ਇੱਕ ਅਸਲ ਵਿੱਚ ਦੁਸ਼ਟ ਵਿਅਕਤੀ ਵਿੱਚ ਚਾਣਕਿਆ ਕਿਵੇਂ ਫਰਕ ਕਰਦੇ? ਚਾਣਕਿਆ ਸ਼ਾਇਦ ਨਤੀਜੇ ਨੂੰ ਦੇਖਦੇ। ਸਟੀਵ ਜੌਬਸ ਨੇ ਨਿਯਮ ਤੋੜੇ, ਪਰ ਇੱਕ ਨਵੀਂ ਦੁਨੀਆ ਬਣਾਉਣ ਲਈ ਉਸ ਦਾ ਮਕਸਦ ਕੁਝ ਸਿਰਜਣਾ ਸੀ। ਚਾਣਕਿਆ ਉਸ ਵਿਅਕਤੀ ਦੀ ਗੱਲ ਕਰ ਰਹੇ ਹਨ ਜੋ ਸਿਰਫ ਤਬਾਹੀ ਲਈ ਨਿਯਮ ਤੋੜਦਾ ਹੈ, ਜਿਸ ਦੀ ਸ਼ਖਸੀਅਤ ਹੀ ਜ਼ਹਿਰੀਲੀ ਹੈ, ਜੋ ਟੀਮ ਵਿੱਚ ਏਕਤਾ ਦੀ ਬਜਾਏ ਫੁੱਟ ਪਾਉਂਦਾ ਹੈ। ਇੱਕ ਚੰਗਾ ਲੀਡਰ ਨਿਯਮ ਤੋੜ ਸਕਦਾ ਹੈ, ਪਰ ਉਹ ਕਦੇ ਵੀ ਆਪਣੀ ਟੀਮ ਦਾ ਭਰੋਸਾ ਨਹੀਂ ਤੋੜਦਾ। ਸ਼ਰਮ ਅਤੇ ਇੱਜ਼ਤ ਦਾ ਡਰ ਇਹ ਇੱਕ ਤਰ੍ਹਾਂ ਦੇ ਸਮਾਜਿਕ ਗੂੰਦ ਦਾ ਕੰਮ ਕਰਦੇ ਹਨ, ਜੋ ਇੱਕ ਕੰਪਨੀ ਦੇ ਸੱਭਿਆਚਾਰ ਨੂੰ ਜੋੜ ਕੇ ਰੱਖਦੇ ਹਨ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਇੱਕ ਮਜ਼ਬੂਤ ਆਤਮ ਨਿਰਭਰ ਚਰਿੱਤਰ ਦੀ ਨੀਂਹ ਰੱਖਣੀ ਹੈ। ਇਸ ਤੋਂ ਬਾਅਦ ਇੱਕ ਸੰਗਠਨ ਯਾਨੀ ਰਾਜ ਨੂੰ ਕਿਵੇਂ ਬਣਾਇਆ ਜਾਵੇ। ਸਰੋਤਾਂ ਵਿੱਚ ਕੌਟਿਲਿਆ ਦੀ ਸਪਤਾਂਗ ਥਿਊਰੀ ਦਾ ਜ਼ਿਕਰ ਹੈ, ਜਿਸ ਵਿੱਚ ਰਾਜ ਦੇ 7 ਅੰਗ ਦੱਸੇ ਗਏ ਹਨ। ਪਰ ਫਿਰ ਗੱਲ ਸਿੱਧੀ ਤਾਕਤ ਦੇ 4 ਥੰਮਾਂ ਤੇ ਆ ਜਾਂਦੀ ਹੈ। ਇਹਨਾਂ ਦੋਹਾਂ ਵਿੱਚ ਕੀ ਸਬੰਧ ਹੈ? ਬਹੁਤ ਵਧੀਆ ਨੁਕਤਾ ਹੈ। ਚਾਣਕਿਆ ਦੀ ਸਪਤਾਂਗ ਥਿਊਰੀ ਇੱਕ ਰਾਜ ਦੇ 7 ਜ਼ਰੂਰੀ ਅੰਗਾਂ ਦਾ ਵਰਣਨ ਕਰਦੀ ਹੈ, ਜਿਵੇਂ ਰਾਜਾ, ਮੰਤਰੀ, ਖਜ਼ਾਨਾ, ਸੈਨਾ ਵਗੈਰਾ ਵਗੈਰਾ। ਪਰ ਅੱਜ ਦੇ ਕਾਰੋਬਾਰੀ ਮਾਹੌਲ ਲਈ ਸਾਡੇ ਸਰੋਤਾਂ ਨੇ ਉਸੇ ਥਿਊਰੀ ਦਾ ਸਾਰ ਕੱਢ ਕੇ ਤਾਕਤ ਦੇ 4 ਬੁਨਿਆਦੀ ਥੰਮਾਂ ਵਿੱਚ ਵੰਡਿਆ ਹੈ, ਜਿਨ੍ਹਾਂ ਤੇ ਹਰ ਆਧੁਨਿਕ ਲੀਡਰ, ਭਾਵੇਂ ਉਹ CEO ਹੋਵੇ ਜਾਂ ਯੂਟਿਊਬਰ, ਨੂੰ ਆਪਣਾ ਰਾਜ ਖੜਾ ਕਰਨਾ ਚਾਹੀਦਾ ਹੈ।
ਚਲੋ ਫਿਰ ਪਹਿਲੇ ਥੰਮ ਤੋਂ ਸ਼ੁਰੂ ਕਰਦੇ ਹਾਂ, ਜੋ ਹੈ ਬੌਧਿਕ ਸ਼ਕਤੀ ਯਾਨੀ ਕਿ ਗਿਆਨ ਦੀ ਤਾਕਤ। ਹਾਂ, ਬਿਲ ਗੇਟਸ ਨੇ ਗਿਆਨ ਦੇ ਸਿਰ ਤੇ ਇੱਕ ਸਾਮਰਾਜ ਖੜਾ ਕੀਤਾ। ਪਰ ਕੌਟਿਲਿਆ ਲਈ ਗਿਆਨ ਸਿਰਫ ਕੋਡਿੰਗ ਜਾਂ ਕੋਈ ਉਤਪਾਦ ਬਣਾਉਣ ਤੱਕ ਸੀਮਤ ਨਹੀਂ ਸੀ। ਇਹ ਦੁਸ਼ਮਣ ਦੀਆਂ ਚਾਲਾਂ ਨੂੰ ਸਮਝਣਾ, ਆਪਣੇ ਲੋਕਾਂ ਦੀਆਂ ਲੋੜਾਂ ਨੂੰ ਜਾਣਨਾ ਅਤੇ ਸਭ ਤੋਂ ਵੱਧ ਸਹੀ ਸਮੇਂ ਤੇ ਸਹੀ ਫੈਸਲਾ ਲੈਣ ਦੀ ਯੋਗਤਾ ਸੀ। ਇੱਕ ਯੂਟਿਊਬਰ ਲਈ ਇਹ ਸਿਰਫ ਵੀਡੀਓ ਬਣਾਉਣਾ ਨਹੀਂ, ਬਲਕਿ ਇਹ ਸਮਝਣਾ ਹੈ ਕਿ ਐਲਗੋਰਿਦਮ ਕਿਵੇਂ ਕੰਮ ਕਰਦਾ ਹੈ, ਦਰਸ਼ਕ ਕੀ ਦੇਖਣਾ ਚਾਹੁੰਦੇ ਹਨ ਅਤੇ ਅਗਲਾ ਵੱਡਾ ਰੁਝਾਨ ਕੀ ਹੋਣ ਵਾਲਾ ਹੈ। ਤਾਂ ਇਸ ਦਾ ਮਤਲਬ ਹੋਇਆ ਮਾਰਕੀਟ ਰਿਸਰਚ, ਤਕਨੀਕੀ ਮੁਹਾਰਤ ਅਤੇ ਆਪਣੇ ਮੁਕਾਬਲੇਬਾਜ਼ਾਂ ਤੋਂ ਹਮੇਸ਼ਾ 2 ਕਦਮ ਅੱਗੇ ਰਹਿਣ ਦੀ ਕੋਸ਼ਿਸ਼। ਪਰ ਸਰੋਤਾਂ ਵਿੱਚ ਇੱਕ ਬਹੁਤ ਖਤਰਨਾਕ ਗੱਲ ਲਿਖੀ ਹੈ ਕਿ ਗਿਆਨ ਉਹ ਸੰਪਤੀ ਹੈ ਜੋ ਰਾਤੋਂ ਰਾਤ ਦਰਵਾਜ਼ੇ ਤੋਂ ਬਾਹਰ ਜਾ ਸਕਦੀ ਹੈ। ਬਿਲਕੁਲ, ਅਤੇ ਉਹ ਤੋਂ ਬਾਹਰ ਜਾਂਦੀ ਹੈ ਜਦੋਂ ਤੁਹਾਡੇ ਕਰਮਚਾਰੀ ਕੰਪਨੀ ਛੱਡ ਜਾਂਦੇ ਹਨ। ਤੁਹਾਡੀ ਕੰਪਨੀ ਦਾ ਅਸਲ ਗਿਆਨ ਫਾਈਲਾਂ ਜਾਂ ਸਰਵਰਾਂ ਵਿੱਚ ਨਹੀਂ, ਬਲਕਿ ਤੁਹਾਡੇ ਲੋਕਾਂ ਦੇ ਦਿਮਾਗ ਵਿੱਚ ਬੈਠਾ ਤਜਰਬਾ ਹੈ। ਜਦੋਂ ਇੱਕ ਤਜਰਬੇਕਾਰ ਇੰਜੀਨੀਅਰ ਜਾਂ ਇੱਕ ਸਿਰਜਣਾਤਮਕ ਵੀਡੀਓ ਐਡੀਟਰ ਤੁਹਾਨੂੰ ਛੱਡ ਕੇ ਜਾਂਦਾ ਹੈ, ਤਾਂ ਉਹ ਆਪਣੇ ਨਾਲ ਸਿਰਫ ਆਪਣਾ ਹੁਨਰ ਨਹੀਂ, ਸਗੋਂ ਸਾਲਾਂ ਦੀ ਸਿੱਖਿਆ ਅਤੇ ਕੰਪਨੀ ਦੇ ਰਾਜ਼ ਵੀ ਲੈ ਜਾਂਦਾ ਹੈ। ਤਾਂ ਫਿਰ ਗਿਆਨ ਨੂੰ ਸੰਭਾਲਣ ਵਾਲੀ ਹੋਊਗੀ ਸਭ ਤੋਂ ਵੱਡੀ ਤਾਕਤ ਹੋਏ ਕਿ ਇਹੀ ਸਾਡਾ ਦੂਜਾ ਥੰਮ ਹੈ। ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਪਹੁੰਚੇ ਹੋ। ਦੂਜਾ ਥੰਮ ਹੈ ਮਨੁੱਖੀ ਸ਼ਕਤੀ, ਯਾਨੀ ਤੁਹਾਡੇ ਲੋਕ। ਜਿਵੇਂ ਕੌਟਿਲਿਆ ਦੀ ਸੈਨਾ ਤੋਂ ਬਿਨਾਂ ਕੋਈ ਰਾਜ ਨਹੀਂ ਸੀ, ਉਸੇ ਤਰ੍ਹਾਂ ਲੋਕਾਂ ਤੋਂ ਬਿਨਾਂ ਕੋਈ ਕੰਪਨੀ ਨਹੀਂ। ਇਸ ਦੇ 2 ਹਿੱਸੇ ਹਨ। ਇੱਕ ਹੈ ਅੰਦਰੂਨੀ ਸ਼ਕਤੀ, ਤੁਹਾਡੀ ਟੀਮ, ਇੰਜੀਨੀਅਰ, ਸੇਲਜ਼ਮੈਨ, ਮੈਨੇਜਰ, ਐਡੀਟਰ, ਇਹ ਤੁਹਾਡੇ ਰਾਜ ਦੇ ਸਿਪਾਹੀ ਅਤੇ ਮੰਤਰੀ ਹਨ। ਅਤੇ ਦੂਜੀ ਸ਼ਕਤੀ ਫਿਰ ਬਾਹਰੀ ਹੋਵੇਗੀ। ਹਾਂ, ਬਾਹਰੀ ਸ਼ਕਤੀ ਹਨ ਤੁਹਾਡੇ ਗਾਹਕ ਅਤੇ ਸਪਲਾਇਰ। ਇਹ ਤੁਹਾਡੇ ਰਾਜ ਦੇ ਨਾਗਰਿਕ ਅਤੇ ਸਹਿਯੋਗੀ ਦੇਸ਼ ਹਨ। ਜੇ ਤੁਹਾਡੇ ਨਾਗਰਿਕ ਯਾਨੀ ਗਾਹਕ ਖੁਸ਼ ਨਹੀਂ ਹਨ, ਤਾਂ ਉਹ ਬਗਾਵਤ ਕਰ ਸਕਦੇ ਹਨ, ਤੁਹਾਡਾ ਉਤਪਾਦ ਖਰੀਦਣਾ ਬੰਦ ਕਰ ਸਕਦੇ ਹਨ। ਇਸੇ ਲਈ ਮਸ਼ਹੂਰ ਮੈਨੇਜਮੈਂਟ ਗੁਰੂ ਪੀਟਰ ਡਰਗਰ ਨੇ ਕਿਹਾ ਸੀ, ਮਾਰਕੀਟਿੰਗ ਦਾ ਮਕਸਦ ਗਾਹਕ ਨੂੰ ਇੰਨੀ ਚੰਗੀ ਤਰ੍ਹਾਂ ਸਮਝਣਾ ਹੈ ਕਿ ਉਤਪਾਦ ਆਪਣੇ ਆਪ ਵਿਕ ਜਾਵੇ। ਇਹ ਕੌਟਿਲਿਆ ਦੀ ਭਾਸ਼ਾ ਵਿੱਚ ਕਹਿਣ ਦਾ ਇੱਕ ਤਰੀਕਾ ਹੈ ਕਿ ਆਪਣੀ ਪ੍ਰਜਾ ਦੀਆਂ ਲੋੜਾਂ ਪੂਰੀਆਂ ਕਰੋ ਅਤੇ ਉਹ ਤੁਹਾਡੇ ਪ੍ਰਤੀ ਵਫਾਦਾਰ ਰਹਿਣਗੇ। ਠੀਕ ਹੈ, ਤਾਂ ਸਾਡੇ ਕੋਲ ਦਿਮਾਗ, ਗਿਆਨ ਅਤੇ ਸਰੀਰ ਲੋਕ ਆ ਗਏ। ਪਰ ਕਿਸੇ ਵੀ ਰਾਜ ਨੂੰ ਚਲਾਉਣ ਲਈ ਖੂਨ ਯਾਨੀ ਪੈਸੇ ਦੀ ਲੋੜ ਹੁੰਦੀ ਹੈ। ਇਹ ਸਾਨੂੰ ਤੀਜੇ ਥੰਬ ਵੱਲ ਲੈ ਕੇ ਆਉਂਦਾ ਹੈ, ਵਿੱਤੀ ਸ਼ਕਤੀ, ਜਿਸ ਨੂੰ ਕੌਟਿਲਿਆ ਕੋਸ਼ ਯਾਨੀ ਖਜ਼ਾਨਾ ਕਹਿੰਦੇ ਸਨ। ਉਹਨਾਂ ਦਾ ਮੰਨਣਾ ਸੀ ਕਿ ਖਾਲੀ ਖਜ਼ਾਨੇ ਵਾਲਾ ਰਾਜਾ ਸਭ ਤੋਂ ਕਮਜ਼ੋਰ ਹੁੰਦਾ ਹੈ, ਭਾਵੇਂ ਉਸ ਦੀ ਸੈਨਾ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ। ਕਿਉਂ? ਕਿਉਂਕਿ ਭੁੱਖਾ ਸਿਪਾਹੀ ਲੜ ਨਹੀਂ ਸਕਦਾ। ਪਰ ਇਹ ਗੱਲ ਅੱਜ ਦੇ ਸਟਾਰਟਅਪ ਸੱਭਿਆਚਾਰ ਤੋਂ ਬਿਲਕੁਲ ਉਲਟ ਲੱਗਦੀ ਹੈ। ਅੱਜ ਤਾਂ ਕਈ ਕੰਪਨੀਆਂ ਅਰਬਾਂ ਡਾਲਰ ਦੀਆਂ ਬਣ ਜਾਂਦੀਆਂ ਹਨ, ਜਦਕਿ ਉਹ ਸਾਲਾਂ ਤੋਂ ਘਾਟੇ ਵਿੱਚ ਚੱਲ ਰਹੀਆਂ ਹੁੰਦੀਆਂ। ਉਹ ਸਿਰਫ ਨਿਵੇਸ਼ਕਾਂ ਦੇ ਪੈਸੇ ਤੇ ਨਿਰਭਰ ਕਰਦੀਆਂ ਹਨ। ਕੀ ਚਾਣਕੇ ਦਾ ਮਾਡਲ ਅੱਜ ਦੇ ਇਸ VC ਦੀ ਦੁਨੀਆ ਵਿੱਚ ਕੰਮ ਕਰ ਸਕਦਾ ਹੈ? ਉਸ ਲਈ ਤਾਕਤ ਦਾ ਅਸਲ ਮਤਲਬ ਆਤਮ ਨਿਰਭਰਤਾ ਸੀ। ਇੱਕ ਮਜ਼ਬੂਤ ਖਜ਼ਾਨਾ ਜਾਂ ਇੱਕ ਲਾਭਦਾਇਕ ਬੈਲੈਂਸ ਸ਼ੀਟ ਸਿਰਫ ਪੈਸਾ ਨਹੀਂ, ਇਹ ਆਜ਼ਾਦੀ ਹੈ। ਇਹ ਬਾਹਰੀ ਦਬਾਅ ਤੋਂ ਬਿਨਾਂ, ਭਾਵੇਂ ਉਹ ਨਿਵੇਸ਼ਕਾਂ ਦਾ ਹੋਵੇ ਜਾਂ ਬੈਂਕਾਂ ਦਾ, ਆਪਣੇ ਦ੍ਰਿਸ਼ਟੀਕੋਣ ਅਨੁਸਾਰ ਫੈਸਲੇ ਲੈਣ ਦੀ ਆਜ਼ਾਦੀ ਹੈ। ਜਦੋਂ ਤੁਹਾਡੇ ਕੋਲ ਪੈਸਾ ਹੁੰਦਾ ਹੈ ਤਾਂ ਤੁਹਾਨੂੰ ਕਿਸੇ ਅੱਗੇ ਝੁਕਣਾ ਨਹੀਂ ਪੈਂਦਾ। ਸਹੀ ਗੱਲ ਹੈ। ਤਾਂ ਸਾਡੇ ਕੋਲ ਦਿਮਾਗ, ਲੋਕ ਅਤੇ ਪੈਸਾ ਹੈ। ਇਹ ਕਿਸੇ ਵੀ ਸਫਲ ਕੰਪਨੀ ਦਾ ਪੂਰਾ ਫਾਰਮੂਲਾ ਲੱਗਦਾ ਹੈ। ਪਰ ਸਰੋਤ ਦਾਅਵਾ ਕਰਦੇ ਹਨ ਕਿ ਇੱਕ ਚੌਥਾ ਥੰਬ ਵੀ ਹੈ, ਜੋ ਸ਼ਾਇਦ ਸਭ ਤੋਂ ਵੱਧ ਜ਼ਰੂਰੀ ਹੈ। ਹਾਂ, ਉਤਸ਼ਾਹ ਅਤੇ ਮਨੋਬਲ ਦੀ ਸ਼ਕਤੀ। ਬਿਲਕੁਲ। ਹਾਂ, ਕਿਉਂਕਿ ਇੱਕ ਰਾਜੇ ਕੋਲ ਖੁੱਲ੍ਹਾ ਖਜ਼ਾਨਾ ਅਤੇ ਇੱਕ ਵੱਡੀ ਸੈਨਾ ਹੋ ਸਕਦੀ ਹੈ, ਪਰ ਜੇ ਸਿਪਾਹੀਆਂ ਦਾ ਮਨੋਬਲ ਡਿੱਗਿਆ ਹੋਇਆ ਹੈ, ਜੇ ਉਹਨਾਂ ਨੂੰ ਜਿੱਤ ਤੇ ਯਕੀਨ ਨਹੀਂ ਹੈ, ਤਾਂ ਇੱਕ ਛੋਟੀ ਪਰ ਜੋਸ਼ ਨਾਲ ਭਰੀ ਸੈਨਾ ਉਹਨਾਂ ਨੂੰ ਹਰਾ ਸਕਦੀ ਹੈ। ਵਪਾਰ ਵਿੱਚ ਵੀ ਇਹੀ ਹੁੰਦਾ ਹੈ। ਇੱਕ ਛੋਟਾ ਜਿਹਾ ਸਟਾਰਟਅਪ ਜਿਸ ਦੇ ਕਰਮਚਾਰੀ ਦਿਨ ਰਾਤ ਇੱਕ ਕਰਕੇ ਕੰਮ ਕਰ ਰਹੇ ਹਨ, ਇੱਕ ਵੱਡੀ ਸੁਸਤ ਕੰਪਨੀ ਨੂੰ ਪਛਾੜ ਸਕਦਾ ਹੈ ਜਿੱਥੇ ਲੋਕ ਸਿਰਫ 9 ਤੋਂ 5 ਦੀ ਨੌਕਰੀ ਕਰ ਰਹੇ ਹਨ। ਇਸ ਦਾ ਮਤਲਬ ਉਤਸ਼ਾਹ ਬਾਕੀ ਸਾਰੀਆਂ ਸ਼ਕਤੀਆਂ ਲਈ ਇੱਕ ਗੁਣਕ ਵਜੋਂ ਕੰਮ ਕਰਦਾ ਹੈ। ਮਤਲਬ ਤਾਕਤ ਨੂੰ ਕਈ ਗੁਣਾ ਵਧਾਉਣ ਵਾਲੀ ਚੀਜ਼ ਹੈ। ਬਿਲਕੁਲ, ਮਨੋਬਲ ਇੱਕ ਅਜਿਹਾ ਗੁਣਕ ਹੈ। ਇਸ ਤੋਂ ਬਿਨਾਂ ਤੁਹਾਡੀ ਬੌਧਿਕ, ਮਨੁੱਖੀ ਅਤੇ ਵਿੱਤੀ ਸ਼ਕਤੀ ਸ਼ਾਇਦ ਸਿਰਫ 50% ਕੁਸ਼ਲਤਾ ਤੇ ਹੀ ਕੰਮ ਕਰ ਰਹੀ ਹੋਵੇ। ਇੱਕ ਉੱਚ ਊਰਜਾ ਵਾਲੀ ਪ੍ਰੇਰਿਤ ਟੀਮ ਜਿਸ ਦਾ ਆਪਣੇ ਆਗੂ ਤੇ ਪੂਰਾ ਭਰੋਸਾ ਹੈ, ਅਸੰਭਵ ਨੂੰ ਵੀ ਸੰਭਵ ਬਣਾ ਸਕਦੀ ਹੈ। ਇਹ ਉਹ ਅਧਿਕ ਤਾਕਤ ਹੈ ਜੋ ਸੰਕਟ ਦੇ ਸਮੇਂ ਕਿਸੇ ਕੰਪਨੀ ਨੂੰ ਡੁੱਬਣ ਤੋਂ ਬਚਾਉਂਦੀ ਹੈ। ਠੀਕ ਹੈ, ਤਾਂ ਇਹ 4 ਥੰਬ ਗਿਆਨ, ਲੋਕ,
ਪੈਸਾ ਅਤੇ ਮਨੋਬਲ ਸਾਡੇ ਰਾਜ ਦੀ ਨੀਂਹ ਹਨ, ਪਰ ਤਾਕਤ ਹਾਸਲ ਕਰਨ ਤੋਂ ਬਾਅਦ ਉਸ ਨੂੰ ਬਣਾਈ ਰੱਖਣ ਦੀ ਚੁਣੌਤੀ ਆਉਂਦੀ ਹੈ। ਸਿਖਰ ਤੇ ਪਹੁੰਚਣ ਤੋਂ ਬਾਅਦ ਖਤਰੇ ਵੀ ਵੱਧ ਜਾਂਦੇ ਹਨ, ਖਾਸ ਕਰਕੇ ਅੰਦਰੋਂ। ਕੌਟਿਲਿਆ ਨੇ ਅੰਦਰੂਨੀ ਬਗਾਵਤ ਨੂੰ ਰੋਕਣ ਤੇ ਬਹੁਤ ਜ਼ੋਰ ਦਿੱਤਾ ਹੈ। ਅਤੇ ਕੌਟਿਲਿਆ ਨੇ ਬਗਾਵਤ ਸਿਰਫ ਤਲਵਾਰਾਂ ਨਾਲ ਕੀਤਾ ਗਿਆ ਵਿਦਰੋਹ ਨਹੀਂ ਸੀ। ਇਹ ਕੋਈ ਵੀ ਅਜਿਹਾ ਕੰਮ ਸੀ ਜੋ ਰਾਜ ਦੀ ਸ਼ਕਤੀ ਨੂੰ ਅੰਦਰੋਂ ਖੋਖਲਾ ਕਰਦਾ ਸੀ। ਅੱਜ ਦੇ ਕਾਰੋਬਾਰ ਵਿੱਚ ਇਸ ਦੇ ਦੋ ਮੁੱਖ ਰੂਪ ਹਨ। ਪਹਿਲੀ ਹੈ ਆਰਥਿਕ ਬਗਾਵਤ। ਉਹ ਕੀ ਹੁੰਦੀ ਹੈ? ਜਦੋਂ ਤੁਹਾਡਾ ਸਭ ਤੋਂ ਵਧੀਆ ਟੈਲੈਂਟ, ਤੁਹਾਡਾ ਸਭ ਤੋਂ ਵਧੀਆ ਇੰਜੀਨੀਅਰ ਜਾਂ ਸੇਲਜ਼ਮੈਨ ਕੰਪਨੀ ਛੱਡ ਕੇ ਤੁਹਾਡੇ ਮੁਕਾਬਲੇਬਾਜ਼ ਕੋਲ ਚਲਾ ਜਾਂਦਾ ਹੈ। ਅਤੇ ਦੂਜੀ ਫਿਰ ਗਾਹਕਾਂ ਵੱਲੋਂ ਹੋਵੇਗੀ। ਹਾਂ, ਦੂਜੀ ਹੈ ਬਾਜ਼ਾਰ ਦੀ ਬਗਾਵਤ। ਜਦੋਂ ਤੁਹਾਡੇ ਵਫਾਦਾਰ ਗਾਹਕ ਤੁਹਾਨੂੰ ਛੱਡ ਕੇ ਕਿਸੇ ਹੋਰ ਕੋਲ ਜਾਣ ਲੱਗ ਪੈਣ। ਕਰਮਚਾਰੀਆਂ ਦਾ ਕੰਪਨੀ ਛੱਡਣਾ, ਸ਼ੇਅਰ ਧਾਰਕਾਂ ਦਾ ਵਿਰੋਧ ਕਰਨਾ, ਗਾਹਕਾਂ ਦਾ ਮੂੰਹ ਮੋੜਨਾ, ਇਹ ਸਭ ਆਧੁਨਿਕ ਆਰਥਿਕ ਬਗਾਵਤਾਂ ਹੀ ਹਨ ਜੋ ਇੱਕ CEO ਦੇ ਸ਼ਾਸਨ ਲਈ ਉਨੀਆਂ ਹੀ ਘਾਤਕ ਹੋ ਸਕਦੀਆਂ ਹਨ ਜਿੰਨੀਆਂ ਇੱਕ ਰਾਜਨੀਤਿਕ ਬਗਾਵਤ ਇੱਕ ਰਾਜੇ ਲਈ ਸੀ। ਤਾਂ ਫਿਰ ਇੱਕ ਆਗੂ, ਇੱਕ ਰਾਜਾ ਇਸ ਬਗਾਵਤ ਨੂੰ ਕਿਵੇਂ ਰੋਕ ਸਕਦਾ ਹੈ? ਸਰੋਤਾਂ ਵਿੱਚ ਇਸ ਦੀਆਂ 3 ਰਣਨੀਤੀਆਂ ਦੱਸੀਆਂ ਗਈਆਂ ਹਨ। ਪਹਿਲੀ ਹੈ ਲੋੜਾਂ ਨੂੰ ਸਮਝੋ। ਹਾਂ, ਪਰ ਸਰੋਤ ਇੱਥੇ ਇੱਕ ਬਹੁਤ ਜ਼ਰੂਰੀ ਫਰਕ ਦੱਸਦੇ ਹਨ। ਲੋੜ ਅਤੇ ਲਾਲਚ ਵਿੱਚ ਫਰਕ ਕਰੋ। ਇੱਕ ਕਰਮਚਾਰੀ ਜੋ ਕੰਪਨੀ ਲਈ ਮੁੱਲ ਪੈਦਾ ਕਰ ਰਿਹਾ ਹੈ, ਉਸ ਦੀ ਤਨਖਾਹ ਵਧਾਉਣਾ ਇੱਕ ਲੋੜ ਪੂਰੀ ਕਰਨਾ ਹੈ। ਪਰ ਕਿਸੇ ਨੂੰ ਸਿਰਫ ਇਸ ਲਈ ਇੱਕ ਵੱਡਾ ਬੋਨਸ ਦੇਣਾ ਕਿਉਂਕਿ ਉਹ ਛੱਡਣ ਦੀ ਧਮਕੀ ਦੇ ਰਿਹਾ ਹੈ ਜਦਕਿ ਬਾਕੀ ਟੀਮ ਦਾ ਮਨੋਬਲ ਡਿੱਗ ਰਿਹਾ ਹੈ, ਇਹ ਲਾਲਚ ਨੂੰ ਪੂਰਾ ਕਰਨਾ ਹੈ ਅਤੇ ਇਹ ਲੰਬੇ ਸਮੇਂ ਵਿੱਚ ਰਾਜ ਨੂੰ ਕਮਜ਼ੋਰ ਕਰਦਾ ਹੈ। ਪਰ ਇੱਕ ਵੱਡੀ ਕੰਪਨੀ ਵਿੱਚ ਲੋੜਾਂ ਆਪਸ ਵਿੱਚ ਟਕਰਾਉਂਦੀਆਂ ਹਨ। ਸੇਲਸ ਟੀਮ ਨੂੰ ਵੱਡਾ ਬੋਨਸ ਚਾਹੀਦਾ ਹੈ, ਇੰਜੀਨੀਅਰਿੰਗ ਟੀਮ ਨੂੰ ਖੋਜ ਲਈ ਜ਼ਿਆਦਾ ਬਜਟ। ਇੱਕ ਲੀਡਰ ਕਿਵੇਂ ਫੈਸਲਾ ਕਰੇ ਕਿ ਕਿਸ ਦੀ ਲੋੜ ਨੂੰ ਪਹਿਲ ਦਿੱਤੀ ਜਾਵੇ? ਇਹੀ ਤਾਂ ਇੱਕ ਲੀਡਰ ਦੀ ਅਸਲ ਪ੍ਰੀਖਿਆ ਹੈ। ਕੌਟਿਲਯਾ ਕਹਿੰਦੇ ਹਨ ਕਿ ਰਾਜੇ ਦਾ ਧਰਮ ਰਾਜ ਧਰਮ ਹੈ, ਯਾਨੀ ਪੂਰੇ ਰਾਜ ਦੀ ਭਲਾਈ। ਉਸ ਨੂੰ ਉਹ ਫੈਸਲਾ ਲੈਣਾ ਚਾਹੀਦਾ ਹੈ ਜੋ ਪੂਰੀ ਕੰਪਨੀ ਲਈ ਸਭ ਤੋਂ ਵਧੀਆ ਹੋਵੇ, ਨਾ ਕਿ ਕਿਸੇ ਇੱਕ ਵਿਭਾਗ ਲਈ। ਇਸ ਲਈ ਪਾਰਦਰਸ਼ਤਾ ਜ਼ਰੂਰੀ ਹੈ। ਤੁਹਾਨੂੰ ਆਪਣੀ ਟੀਮ ਨੂੰ ਸਮਝਾਉਣਾ ਪਵੇਗਾ ਕਿ ਕੋਈ ਖਾਸ ਫੈਸਲਾ ਕਿਉਂ ਲਿਆ ਗਿਆ, ਭਾਵੇਂ ਉਹ ਉਹਨਾਂ ਨੂੰ ਪਸੰਦ ਨਾ ਆਵੇ। ਦੂਜੀ ਰਣਨੀਤੀ ਹੈ ਪੁਰਾਣੇ ਗਾਹਕਾਂ ਨੂੰ ਯਾਦ ਰੱਖੋ। ਮਤਲਬ ਨਵੇਂ ਗਾਹਕ ਬਣਾਉਣ ਦੇ ਚੱਕਰ 'ਚ ਆਪਣੇ ਵਫਾਦਾਰ ਗਾਹਕਾਂ ਨੂੰ ਨਾ ਭੁੱਲੋ। ਇੱਕ ਯੂਟਿਊਬਰ ਲਈ ਇਹ ਹੋਵੇਗਾ ਕਿ ਮਸ਼ਹੂਰ ਹੋਣ ਤੋਂ ਬਾਅਦ ਆਪਣੇ ਪੁਰਾਣੇ ਅਸਲੀ ਸਬਸਕ੍ਰਾਈਬਰਾਂ ਨੂੰ ਨਾ ਭੁੱਲ ਜਾਵੇ। ਕੌਟਿਲਯਾ ਦੇ ਨਜ਼ਰੀਏ ਤੋਂ ਇਹ ਹੋਰ ਵੀ ਡੂੰਘਾ ਹੈ। ਨਵੇਂ ਇਲਾਕੇ ਜਿੱਤਣਾ ਯਾਨੀ ਨਵੇਂ ਬਾਜ਼ਾਰਾਂ ਵਿੱਚ ਦਾਖਲ ਹੋਣਾ ਬਹੁਤ ਵਧੀਆ ਹੈ, ਪਰ ਜੇ ਤੁਸੀਂ ਇਸ ਪ੍ਰਕਿਰਿਆ ਵਿੱਚ ਆਪਣੇ ਮੌਜੂਦਾ ਇਲਾਕੇ ਯਾਨੀ ਆਪਣੇ ਮੁੱਖ ਗਾਹਕਾਂ ਨੂੰ ਨਜ਼ਰਅੰਦਾਜ਼ ਕਰਦੇ ਹੋ ਤਾਂ ਉੱਥੇ ਬਗਾਵਤ ਹੋ ਜਾਵੇਗੀ। ਇੱਕ ਵਫਾਦਾਰ ਗਾਹਕ ਆਧਾਰ ਤੁਹਾਡੇ ਰਾਜ ਦੀ ਨੀਂਹ ਹੈ ਜਿਸ ਤੇ ਤੁਸੀਂ ਨਵੀਆਂ ਜਿੱਤਾਂ ਦੀ ਇਮਾਰਤ ਖੜੀ ਕਰਦੇ ਹੋ। ਅਤੇ ਤੀਜੀ, ਜੋ ਸਭ ਤੋਂ ਜ਼ਰੂਰੀ ਹੈ, ਸਮੱਸਿਆ ਦਾ ਤੁਰੰਤ ਹੱਲ ਕਰੋ। ਮਤਲਬ ਬਗਾਵਤ ਦੀ ਚੰਗਿਆੜੀ ਨੂੰ ਅੱਗ ਬਣਨ ਤੋਂ ਪਹਿਲਾਂ ਹੀ ਬੁਝਾ ਦਿਓ। ਸਰੋਤਾਂ ਵਿੱਚ 1980 ਦੇ ਦਹਾਕੇ ਦੇ ਟਾਈਲੇਨੋਲ ਜ਼ਹਿਰ ਮਾਮਲੇ ਦੀ ਇੱਕ ਬਹੁਤ ਵਧੀਆ ਉਦਾਹਰਣ ਹੈ। ਬਿਲਕੁਲ। ਜਦੋਂ ਜੌਨਸਨ ਐਂਡ ਜੌਨਸਨ ਨੂੰ ਪਤਾ ਲੱਗਾ ਕਿ ਸ਼ਿਕਾਗੋ ਵਿੱਚ ਉਹਨਾਂ ਦੀਆਂ ਕੁਝ ਦਵਾਈਆਂ ਦੀਆਂ ਬੋਤਲਾਂ ਵਿੱਚ ਕਿਸੇ ਨੇ ਸਾਇਨਾਈਡ ਜ਼ਹਿਰ ਮਿਲਾ ਦਿੱਤਾ, ਤਾਂ ਉਹਨਾਂ ਨੇ ਜਾਂਚ ਦੀ ਉਡੀਕ ਨਹੀਂ ਕੀਤੀ। ਅੱਛਾ। ਉਹਨਾਂ ਨੇ ਤੁਰੰਤ ਪੂਰੇ ਅਮਰੀਕਾ ਦੀਆਂ ਦੁਕਾਨਾਂ ਤੋਂ 3 ਕਰੋੜ 10 ਲੱਖ ਬੋਤਲਾਂ ਵਾਪਸ ਮੰਗਵਾ ਲਈਆਂ। ਵਾਹ। ਇਸ ਨਾਲ ਉਹਨਾਂ ਨੂੰ ਥੋੜੇ ਸਮੇਂ ਲਈ 10 ਕਰੋੜ ਡਾਲਰ ਦਾ ਨੁਕਸਾਨ ਹੋਇਆ, ਪਰ ਜਨਤਾ ਦੇ ਡਰ ਦੀ ਬਗਾਵਤ ਨੂੰ ਸਿੱਧਾ ਸੰਬੋਧਨ ਕਰਕੇ ਉਹਨਾਂ ਨੇ ਦਹਾਕਿਆਂ ਲਈ ਆਪਣੀ ਸਾਖ, ਆਪਣੇ ਬ੍ਰਾਂਡ ਯਾਨੀ ਆਪਣੇ ਰਾਜ ਦੀ ਰੱਖਿਆ ਕੀਤੀ। ਉਹਨਾਂ ਨੇ ਸਾਬਿਤ ਕੀਤਾ ਕਿ ਉਹਨਾਂ ਲਈ ਲੋਕਾਂ ਦੀ ਜਾਨ ਮੁਨਾਫੇ ਤੋਂ ਵੱਧ ਕੀਮਤੀ ਹੈ। ਇਹ ਤਾਂ ਹੋਏ ਅੰਦਰੂਨੀ ਖਤਰੇ, ਪਰ ਚਾਣਕਿਆ ਨੇ ਬਾਹਰੀ ਖਤਰਿਆਂ ਲਈ ਵੀ ਇੱਕ ਬਹੁਤ ਹੀ ਵਿਵਹਾਰਿਕ ਰਿਸਕ ਅਸੈਸਮੈਂਟ ਦਿੱਤਾ ਹੈ। ਕਿਹਾ ਗਿਆ ਹੈ ਕਿ ਹਾਥੀ ਤੋਂ 1000 ਹੱਥ ਦੂਰ ਰਹੋ, ਕੋੜੇ ਤੋਂ 100 ਹੱਥ ਅਤੇ ਸਿੰਗਾਂ ਵਾਲੇ ਜਾਨਵਰ ਤੋਂ 10 ਹੱਥ। ਇਹ ਉਸ ਜ਼ਮਾਨੇ ਦਾ ਇੱਕ ਬਹੁਤ ਸਟੀਕ ਰਿਸਕ ਮੈਨੇਜਮੈਂਟ ਫਰੇਮਵਰਕ ਹੈ। ਜਿੰਨਾ ਵੱਡਾ, ਤਾਕਤਵਰ ਅਤੇ ਅਨਅਨੁਮਾਨਿਤ ਖਤਰਾ, ਉਨੀ ਜ਼ਿਆਦਾ ਦੂਰੀ ਬਣਾ ਕੇ ਰੱਖੋ। ਪਰ ਇਸ ਸੂਚੀ ਵਿੱਚ ਸਭ ਤੋਂ ਹੈਰਾਨ ਕਰਨ ਵਾਲੀ ਸਲਾਹ ਇਹ ਹੈ, ਦੁਸ਼ਟ ਵਿਅਕਤੀ ਤੋਂ ਬਚਣ ਲਈ ਉਹ ਸਥਾਨ ਹੀ ਛੱਡ ਦੇਣਾ ਚਾਹੀਦਾ ਹੈ। ਸੱਚੀ? ਥਾਂ ਹੀ ਛੱਡ ਦਈਏ? ਇੱਥੇ 10, 100 ਜਾਂ 1000 ਹੱਥ ਦੀ ਦੂਰੀ ਨਹੀਂ, ਸਿੱਧਾ ਜਗ੍ਹਾ ਛੱਡਣ ਲਈ ਕਿਹਾ ਗਿਆ। ਮੈਨੂੰ ਲੱਗਿਆ ਸੀ ਕਿ ਚਾਣਕਿਆ ਹਰ ਦੁਸ਼ਮਣ ਦਾ ਸਾਹਮਣਾ ਕਰਨ ਦੀ ਸਲਾਹ ਦੇਣਗੇ। ਇਹ ਤਾਂ ਬਹੁਤ ਹੈਰਾਨੀ ਵਾਲੀ ਗੱਲ ਹੈ। ਹੈਰਾਨੀ ਵਾਲੀ ਗੱਲ ਹੈ, ਪਰ ਬਹੁਤ ਸਮਝਦਾਰੀ ਵਾਲੀ ਵੀ ਹੈ, ਕਿਉਂਕਿ ਚਾਣਕਿਆ ਖਤਰਿਆਂ ਵਿੱਚ ਫਰਕ ਕਰਦੇ ਹਨ। ਹਾਥੀ ਜਾਂ ਘੋੜੇ ਦਾ ਖਤਰਾ ਸਰੀਰਕ ਹੈ, ਉਹ ਦਿਖਾਈ ਦਿੰਦਾ ਹੈ ਅਤੇ ਉਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪਰ ਇੱਕ ਦੁਸ਼ਟ
ਜ਼ਹਿਰੀਲੇ ਵਿਅਕਤੀ ਦਾ ਖਤਰਾ ਸਿਰਫ ਸਰੀਰਕ ਨਹੀਂ ਹੁੰਦਾ, ਉਹ ਮਾਨਸਿਕ, ਭਾਵਨਾਤਮਕ ਅਤੇ ਸਮਾਜਿਕ ਹੁੰਦਾ ਹੈ। ਉਹ ਤੁਹਾਡੇ ਖਿਲਾਫ ਸਾਜ਼ਿਸ਼ ਕਰ ਸਕਦਾ ਹੈ, ਤੁਹਾਡੀ ਇੱਜ਼ਤ ਤੇ ਹਮਲਾ ਕਰ ਸਕਦਾ ਹੈ, ਟੀਮ ਵਿੱਚ ਤੁਹਾਡੇ ਖਿਲਾਫ ਜ਼ਹਿਰ ਘੋਲ ਸਕਦਾ ਹੈ। ਤਾਂ ਉਹ ਇੱਕ ਵਾਇਰਸ ਵਾਂਗ ਹੈ ਜੋ ਤੁਹਾਡੇ ਪੂਰੇ ਸਿਸਟਮ ਨੂੰ, ਤੁਹਾਡੀ ਕੰਪਨੀ ਦੇ ਸੱਭਿਆਚਾਰ ਨੂੰ ਅੰਦਰੋਂ ਖੋਖਲਾ ਕਰ ਸਕਦਾ ਹੈ। ਬਿਲਕੁਲ। ਤੁਸੀਂ ਜਾਨਵਰ ਨਾਲ ਲੜ ਸਕਦੇ ਹੋ, ਪਰ ਇੱਕ ਜ਼ਹਿਰੀਲੇ ਚਰਿੱਤਰ ਨਾਲ ਲੜਨ ਵਿੱਚ ਤੁਸੀਂ ਸਿਰਫ ਆਪਣੀ ਊਰਜਾ ਅਤੇ ਮਾਨਸਿਕ ਸ਼ਾਂਤੀ ਹੀ ਬਰਬਾਦ ਕਰੋਗੇ। ਉਸ ਲੜਾਈ ਵਿੱਚ ਕੋਈ ਜੇਤੂ ਨਹੀਂ ਹੁੰਦਾ। ਇਸ ਲਈ ਕੌਟਿਲਯ ਦੀ ਸਲਾਹ ਹੈ ਕਿ ਉਸ ਖੇਡ ਵਿੱਚ ਸ਼ਾਮਿਲ ਹੀ ਨਾ ਹੋਵੋ। ਜੇ ਸੰਭਵ ਹੋਵੇ ਉਸ ਨੌਕਰੀ, ਉਸ ਪ੍ਰੋਜੈਕਟ ਜਾਂ ਉਸ ਨੈਟਵਰਕ ਤੋਂ ਹੀ ਹਟ ਜਾਣਾ ਬਿਹਤਰ ਹੈ। ਅਤੇ ਅੰਤ ਵਿੱਚ ਇੱਕ ਬਹੁਤ ਸਖਤ ਚੇਤਾਵਨੀ ਹੈ ਜੋ ਸ਼ਾਇਦ ਸਾਰੀਆਂ ਸਲਾਹਾਂ ਦਾ ਨਿਚੋੜ ਹੈ। ਹਾਂ, ਅਤੇ ਹਰ ਕਿਸੇ ਲਈ ਯਾਦ ਰੱਖਣ ਵਾਲੀ ਹੈ। ਕਰਜ਼, ਦੁਸ਼ਮਣ ਅਤੇ ਬਿਮਾਰੀ, ਇਹਨਾਂ ਤਿੰਨਾਂ ਨੂੰ ਕਦੇ ਵੀ ਅਧੂਰਾ ਨਹੀਂ ਛੱਡਣਾ ਚਾਹੀਦਾ। ਜੇ ਥੋੜਾ ਜਿਹਾ ਵੀ ਹਿੱਸਾ ਬਾਕੀ ਰਹਿ ਜਾਵੇ ਤਾਂ ਇਹ ਦੁਬਾਰਾ ਵੱਧ ਜਾਂਦੇ ਹਨ ਅਤੇ ਪਹਿਲਾਂ ਨਾਲੋਂ ਵੀ ਖਤਰਨਾਕ ਹੋ ਜਾਂਦੇ ਹਨ। ਇਹ ਤਾਂ ਸਾਡੀ ਅੱਧੇ ਅਧੂਰੇ ਹੱਲ ਕੱਢਣ ਦੀ ਆਦਤ ਤੇ ਸਿੱਧਾ ਹਮਲਾ ਹੈ। ਜਿਵੇਂ ਕ੍ਰੈਡਿਟ ਕਾਰਡ ਦਾ ਕਰਜ਼ਾ, ਜਿਸ ਤੇ ਸਿਰਫ ਮਿਨੀਮਮ ਪੇਮੈਂਟ ਕਰੀ ਜਾਈਏ, ਮਹੀਨਿਆਂ ਤੱਕ ਠੀਕ ਲੱਗਦਾ ਹੈ, ਫਿਰ ਇੱਕ ਦਿਨ ਪਤਾ ਲੱਗਦਾ ਕਿ ਵਿਆਜ ਲੱਗ ਕੇ ਉਹ ਦੈਂਤ ਬਣ ਗਿਆ। ਇਹ ਸਿਰਫ ਕਰਜ਼ੇ ਦੀ ਗੱਲ ਨਹੀਂ, ਇਸ ਨੂੰ ਰਣਨੀਤਿਕ ਕਰਜ਼ ਦੇ ਨਜ਼ਰੀਏ ਤੋਂ ਦੇਖੋ। ਚਾਣਕਿਆ ਦਾ ਸਿਧਾਂਤ ਕੋਈ ਵੀ ਕਰਜ਼ਾ ਨਾ ਲਓ ਨਹੀਂ ਹੈ, ਬਲਕਿ ਜਿਹੜੀਆਂ ਸਮੱਸਿਆਵਾਂ ਕੈਂਸਰ ਵਰਗੀਆਂ ਹਨ ਉਹਨਾਂ ਨੂੰ ਪਛਾਣੋ। ਕੰਪਨੀ ਵਿੱਚ ਇੱਕ ਜ਼ਹਿਰੀਲਾ ਪਰ ਪ੍ਰਤਿਭਾਸ਼ਾਲੀ ਕਰਮਚਾਰੀ ਇੱਕ ਕੈਂਸਰ ਹੈ। ਤੁਸੀਂ ਉਸ ਨੂੰ ਥੋੜਾ ਜਿਹਾ ਸੁਧਾਰਨ ਦੀ ਕੋਸ਼ਿਸ਼ ਨਹੀਂ ਕਰ ਸਕਦੇ, ਤੁਹਾਨੂੰ ਉਸ ਨੂੰ ਪੂਰੀ ਤਰ੍ਹਾਂ ਹਟਾਉਣਾ ਪਵੇਗਾ। ਅੱਛਾ, ਇੱਕ ਖਰਾਬ ਉਤਪਾਦ ਜਿਸ ਨਾਲ ਤੁਹਾਡੇ ਬ੍ਰਾਂਡ ਦਾ ਨਾਮ ਖਰਾਬ ਹੋ ਰਿਹਾ ਹੈ, ਉਸ ਨੂੰ ਠੀਕ ਕਰਨ ਦੀ ਬਜਾਏ ਕਈ ਵਾਰ ਉਸ ਨੂੰ ਪੂਰੀ ਤਰ੍ਹਾਂ ਬੰਦ ਕਰਨਾ ਪੈਂਦਾ ਹੈ। ਚਾਣਕਿਆ ਕਹਿੰਦੇ ਹਨ ਕਿ ਸਮੱਸਿਆ ਨੂੰ ਜੜੋਂ ਖਤਮ ਕਰੋ, ਨਹੀਂ ਤਾਂ ਉਹ ਤੁਹਾਨੂੰ ਖਤਮ ਕਰ ਦੇਵੇਗੀ। ਤਾਂ ਅੱਜ ਦੀ ਗੱਲਬਾਤ ਤੋਂ ਕੁਝ ਬਹੁਤ ਸਪਸ਼ਟ ਸਿਧਾਂਤ ਮਿਲੇ। ਸਭ ਤੋਂ ਪਹਿਲਾਂ ਆਪਣੇ ਆਪ ਤੇ ਰਾਜ ਕਰੋ, ਮਾਨਸਿਕ ਤੌਰ ਤੇ ਆਤਮ-ਨਿਰਭਰ ਬਣੋ, ਜ਼ਹਿਰੀਲੇ ਲੋਕਾਂ ਨਾਲ ਲੜਨ ਦੀ ਬਜਾਏ ਉਹਨਾਂ ਦੇ ਮੈਦਾਨ ਤੋਂ ਹੀ ਬਾਹਰ ਹੋ ਜਾਓ ਅਤੇ ਆਪਣੀ ਤਾਕਤ ਦੇ 4 ਥੰਮਾਂ ਗਿਆਨ, ਲੋਕ, ਪੈਸਾ ਅਤੇ ਸਭ ਤੋਂ ਵੱਧ ਮਨੋਬਲ ਨੂੰ ਲਗਾਤਾਰ ਮਜ਼ਬੂਤ ਕਰਦੇ ਰਹੋ। ਅਤੇ ਜਾਂਦੇ-ਜਾਂਦੇ ਇੱਕ ਹੋਰ ਡੂੰਗੀ ਗੱਲ ਜਿਸ ਦਾ ਸਰੋਤਿਆਂ ਵਿੱਚ ਜ਼ਿਕਰ ਹੈ, ਮੂਰਖਤਾ ਅਤੇ ਗੁਲਾਮੀ ਦਾ ਆਪਸੀ ਰਿਸ਼ਤਾ। ਕਿਹਾ ਗਿਆ ਹੈ ਕਿ ਮੂਰਖਤਾ ਆਦਮੀ ਨੂੰ ਗੁਲਾਮੀ ਵੱਲ ਧੱਕੀ ਹੈ ਅਤੇ ਗੁਲਾਮੀ ਆਦਮੀ ਨੂੰ ਮੂਰਖ ਬਣਾਉਂਦੀ ਹੈ। ਇਹ ਇੱਕ ਬਹੁਤ ਖਤਰਨਾਕ ਚੱਕਰ ਹੈ। ਇਸ ਦੇ ਕੀ ਮਤਲਬ ਹੋਇਆ ਕਿ ਗਿਆਨ ਦੀ ਘਾਟ ਸਾਨੂੰ ਦੂਜਿਆਂ ਤੇ ਨਿਰਭਰ ਬਣਾ ਦਿੰਦੀ ਹੈ, ਜਿਵੇਂ ਕਿ ਕਿਸੇ ਸਲਾਹਕਾਰ ਤੇ ਜਾਂ ਕਿਸੇ ਸਿਸਟਮ ਤੇ? ਬਿਲਕੁਲ। ਅਤੇ ਉਹ ਨਿਰਭਰਤਾ ਹੌਲੀ-ਹੌਲੀ ਸਾਡੀ ਆਜ਼ਾਦ ਸੋਚਣ ਸਮਝਣ ਦੀ ਸ਼ਕਤੀ ਨੂੰ ਹੀ ਖਤਮ ਕਰ ਦਿੰਦੀ ਹੈ। ਅਸੀਂ ਸਵਾਲ ਕਰਨਾ ਬੰਦ ਕਰ ਦਿੰਦੇ ਹਾਂ, ਅਸੀਂ ਸਿਰਫ ਹੁਕਮ ਮੰਨਣ ਲੱਗ ਪੈਂਦੇ ਹਾਂ। ਇੱਕ ਯੂਟਿਊਬਰ ਜੋ ਬਿਨਾਂ ਸੋਚੇ ਸਮਝੇ ਸਿਰਫ ਐਲਗੋਰਿਦਮ ਦੇ ਰੁਝਾਨਾਂ ਦੀ ਨਕਲ ਕਰਦਾ ਹੈ, ਉਹ ਉਸ ਐਲਗੋਰਿਦਮ ਦਾ ਗੁਲਾਮ ਬਣ ਜਾਂਦਾ ਹੈ। ਇੱਕ ਕੰਪਨੀ ਜੋ ਸਿਰਫ ਆਪਣੇ ਸਭ ਤੋਂ ਵੱਡੇ ਗਾਹਕ ਦੀ ਹਰ ਗੱਲ ਮੰਨਦੀ ਹੈ, ਉਹ ਉਸ ਗਾਹਕ ਦੀ ਗੁਲਾਮ ਬਣ ਜਾਂਦੀ ਹੈ। ਗਿਆਨ ਹੀ ਅਸਲ ਆਜ਼ਾਦੀ ਹੈ। ਇਸ ਡੂੰਘੇ ਵਿਚਾਰ ਨਾਲ ਚਲੋ ਸਰੋਤਿਆਂ ਲਈ ਕੁਝ ਸੋਚਣ ਵਾਲੇ ਸਵਾਲ ਛੱਡ ਜਾਈਏ। ਪਹਿਲਾ ਸਵਾਲ, ਅੱਜ ਦੇ ਡਿਜੀਟਲ ਯੁੱਗ ਵਿੱਚ ਇੱਕ ਆਮ ਵਿਅਕਤੀ ਜਾਂ ਇੱਕ ਛੋਟੇ ਕਾਰੋਬਾਰ ਲਈ ਤਾਕਤ ਦਾ ਅਸਲ ਸਰੋਤ ਕੀ ਹੈ? ਕੀ ਉਹ ਜਾਣਕਾਰੀ ਹੈ, ਇੱਕ ਵੱਡਾ ਨੈਟਵਰਕ ਹੈ, ਕੋਈ ਖਾਸ ਹੁਨਰ ਹੈ ਜਾਂ ਕੁਝ ਹੋਰ? ਤੇ ਕੀ ਭੂਮਿਕਾ ਨਿਭਾਈ ਜਾ ਰਹੀ ਹੈ? ਕਿ ਇੱਕ ਵਫਾਦਾਰ ਨਾਗਰਿਕ ਦੀ, ਇੱਕ ਸਮਰਪਿਤ ਸਿਪਾਹੀ ਦੀ, ਇੱਕ ਚਾਪਲੂਸ ਦਰਬਾਰੀ ਦੀ ਜਾਂ ਇੱਕ ਅਸੰਤੁਸ਼ਟ ਬਾਗੀ ਦੀ? ਅਤੇ ਸਭ ਤੋਂ ਜ਼ਰੂਰੀ, ਤੁਹਾਡਾ ਆਗੂ, ਤੁਹਾਡਾ ਰਾਜਾ ਤੁਹਾਨੂੰ ਇਹਨਾਂ ਵਿੱਚੋਂ ਕੀ ਬਣਨ ਲਈ ਪ੍ਰੇਰਿਤ ਕਰ ਰਿਹਾ ਹੈ? ਅਤੇ ਆਖਰੀ ਤੇ ਸਭ ਤੋਂ ਨਿੱਜੀ ਸਵਾਲ, ਹਰ ਕਿਸੇ ਦੀ ਆਪਣੀ ਜ਼ਿੰਦਗੀ ਵਿੱਚ ਉਹ ਕਿਹੜਾ ਕਰਜ਼, ਦੁਸ਼ਮਣ ਜਾਂ ਬਿਮਾਰੀ ਹੈ, ਭਾਵੇਂ ਉਹ ਵਿੱਤੀ ਹੋਵੇ, ਰਿਸ਼ਤਿਆਂ ਵਿੱਚ ਹੋਵੇ ਜਾਂ ਸਿਹਤ ਵਿੱਚ, ਜਿਸ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ ਅਤੇ ਉਸ ਨੂੰ ਜੜੋਂ ਖਤਮ ਕਰਨ ਦੀ ਹਿੰਮਤ ਨਹੀਂ ਕੀਤੀ ਜਾ ਰਹੀ।